भाई बकरी कितों मिल दी इन्हें, मैं हूँ थोड़े सामने लैके आया यार। आ बकरी दो बकरी का फर्क नहीं, मैं बिल्कुल ने भाई गल सुनो, मैं नेड़े बकरी सून वाली तुहानू दिन्ना, हजे एक महीने की गप्पण दसो। मैं आ बकरी लैके आया वा 22,000 च पैगी मैनू, 400 घट ते ओ मैं थोनू 23 दी देनी सून वाली। मैं 30 ते भी अड़ सकदा सीगा, कोई गल नहीं है, लेन वाली देन वाली गल अड अड हुंदी है। तेन की है वो असि 80,000 आखे जावे तो असि उन्होंने कहता असि दे थोड़ी दीता गए भज गया। ठीक है कि नहीं, आप बिल्कुल जायज मुल करके थोड़े को खड़े हैं, कोई पकावा जी नहीं। मैं 22 मैं लै गया महीना कच्ची, मैं ना रखी हूँ ना, मैं दुकान लैन चा सिर्फ थोड़ी वीडियो देखते हैं, वीडियो करके पहली बार थोड़े को आए हैं। नहीं बकरियां नहीं मारियां, एक मान नाल माड़ा मोटा मान करना, कोई बकरी मारी है फिर भी मैनूं दस दिओ वी आ बकरी मारी है। बकरी तां उन्होंने लई है सिरे दी, चल कोई नहीं मान दान कर लो फिर कितने सी वादा घटा कर। वीडियो सबसे पहले देखने के लिए चैनल को सब्सक्राइब करें, घंटी का बटन ऑल पे कर दे ताकि सभी नोटिफिकेशन आप तक सबसे पहले पहुंच जाए। धन्यवाद। बाबा जी बकरी कितों मिलदी है इन्हें, मैं हूं थोड़े सामने लैके आया यार। आ बकरी दो बकरी का फर्क नहीं, मैं बिल्कुल भाई गल सुनो, मैं नेड़े बकरी सून वाली तुहानू दिन्ना, 23,000 दी लैके आ, हजे एक महीने की गप्पण दसो। मैं आ बकरी लैके आया वा 22,000 च पैगी मैनू, 400 घट ते ओ मैं थोनू 23 दी देनी सून वाली। मैं 30 ते भी अड़ सकदा सीगा, कोई गल नहीं है, लेन वाली देन वाली गल अड अड हुंदी है। तेन की है वो असि 80,000 आखे जावे तो असि उन्होंने कहता असि दे थोड़ी दीता गए भज गया। ठीक है कि नहीं, आप बिल्कुल जायज मुल करके थोड़े को खड़े हैं, कोई पकावा जी नहीं। मैं 22 मैं लै गया महीना कच्ची, एक महीने की गप्पण हजे हो निकले ना निकलो किस्मत आने सामने हो रही है, तो मैं थोड़ा 23 की सून वाली दे रहा बकरी, और लियाओ फड़ के बराबर खड़ा के देखो बकरी हैगी इधर उत्ते नहीं, कद च भी वड्डी होगी ते स्कैन भी इहदे नाल आ वी है ना, इक क्या आ वी है इक बकरी मां जी, इक आ वी बकरी है कि होर है नहीं वो आप ले आ जाऊं जी। ठीक है ठीक है, आ देखो रे आ बकरी है बराबर खड़ा के देखो भी आ मैं लई आ थो दे रहा, कद च भी उच्ची आ बकरी, गर्दन देखो स्कैन देखो बकरी दी किथे पई है दी, ए आपां इक्को गल ही कह रहे ते ओहदे नाल राजी भी वध आ कद काठ च भी वध आ बकरी ओहदे नाल। ते फिर मैं थानू कहना वी चल जा कोई भाई आए दी दो इहनां नूं दो बकरियां 40 ला ला बाबा जी। ठीक है हां हेलो जी, एक मिनट रुको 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 पाजी रुको बाबा जी रुको सही मेरा मिठू नु सद ले बाओ दस दे बकरियां जोड़ा किन्ने दा। चलो ठीक है बाबा जी 500 होर पालो ते बस ठीक है, छड्डो कोई नहीं। ओ नहीं वीरे नहीं बना पैसे यार भाई, नहीं नहीं इन्हें इन्हें नहीं मानी वीरे पाजी रुको एक मिनट आपा जान ओ कर भाई जी गल सुनो जान पहचान मैं कोई इहदे च ब्लैक नहीं रखी हो, मैं ना रखी हूं ना, मैं दुकान लैन चा सिर्फ थोड़ियां वीडियो देखते हैं, वीडियो करके पहली बार थोड़े को आए हैं। नहीं बकरियां नहीं मारियां, एक मान नाल माड़ा मोटा मान करना, कोई बकरी मारी है फिर भी मैनूं दस दिओ वी आ बकरी मारी है। बकरी तां उन्होंने लई है सिरे दी, चल कोई नहीं मान दान कर लो फिर कितने सी वादा घटा कर। नहीं जी घाटा पैंदा फायदा की उहदे च, कोई नहीं मान दान करो घाटा कदा पैना है ਜੇ ਕੋਈ ਮਾਣ ਕਰਕੇ ਆਉਂ ਨਹੀਂ ਤੁਹਾਨੂੰ 1000 ਕਹਤਾ ਹੋਰ 1500 ਕੱਟ ਕਰ ਲਓ ਇਤੋਂ ਪਰੇ ਕਰ ਸਕਦੇ ਆ ਗਣ ਲਓ ਆ ਫੜ ਲਿਓ ਸਾਈ ਵਾਲਾ ਆ ਸਾਈ ਪੂਰੇ ਕਰਾਈ ਦਿਓ 23 ਨੋਟ ਗਣਾ ਦਿਓ ਇੱਕ ਹੈਗਾ 22 ਹੋਰ ਦੇ ਦਿਓ ਕਿੰਨੇ 23 ਨੋਟ ਗਣਦਾ 22 ਆ ਗਣ 22 ਤੇ ਇੱਕ 23 23 ਦੂਣ 46 ਨਹੀਂ 46 ਚ ਨਹੀਂ ਬਣਨਾ ਜੀ ਜੀਵਾ ਮਾਨ ਤਾਨ ਕਰੀਦਾ ਇੰਨੀ ਦੂਰ ਹੋਇਆ ਨਹੀਂ ਇਹ ਗੱਲ ਸੁਣੋ ਮੈਂ ਭਕਾਵਾਜ ਨਹੀਂ ਕਰਦਾ ਤੁਸੀਂ ਮਜਬੂਰ ਨਾ ਕਰੋ ਨਹੀਂ ਜੀ 4,000 ਦਾ ਫਰਕ ਆ ਮੈਨੂੰ 1,000 ਹੋਰ ਘਟਾਤਾ ਹੋਰ ਇਤੋਂ ਪਰੇ ਕਰਦੇ ਕਿਉਂ ਅੰਕਲ ਜੀ ਮਾੜਾ ਇੱਧਰ ਆ ਜਾਓ ਲਓ ਜੀ ਲਓ ਮਾੜਾ ਇੱਧਰ ਆ ਜਾਓ ਚਲੋ ਠੀਕ ਆ ਬਾਬਾ ਜੀ ਰੱਖ ਲਓ ਕੋਈ ਨਹੀਂ ਜੀ ਮੇਰੀ ਗੱਲ ਸੁਣ ਲਓ ਕਰੋ ਇੰਨੀ ਦੂਰੋਂ ਚੱਲ ਗਏ ਆਪਾਂ ਜਾਂਦਾ ਹੋਵੇ ਨਾ ਵੀ बाबा जी वध घाटा पैंदा
ਉਹ ਕੱਲੀ ਬੱਕਰੀ 30,000 ਦੀ ਆ ਜੇ ਹੋਰ ਮੈਂ ਚਾਰ ਦਿਨ ਸਾਂਭ ਲਵਾਂ ਇਹਨੂੰ 30,000 ਦੀ ਨਾ ਵੇਚਾਂ ਲੈਬ ਸੌਦਾ ਕਰਕੇ ਵੇਚੂੰਗਾ ਤੁਸੀਂ ਦੇਖ ਲਿਓ ਜੇ ਨਾ ਵੇਚਾਂ ਫਿਰ ਦੱਸਿਓ ਮੈਨੂੰ ਨਹੀਂ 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 ਬਾਬਾ ਜੀ ਮੈਂ ਵੇਚਣੀਆਂ ਨਹੀਂ ਬਾਬਾ ਜੀ ਤੁਸੀਂ ਉਧਰੋਂ ਮੰਡੀ 'ਚੋਂ ਦੇਖ ਲਓ ਕੋਈ ਨਹੀਂ ਨਹੀਂ ਤੁਸੀਂ ਮੰਡੀ 'ਚੋਂ ਦੇਖ ਲਓ ਮੈਂ ਇੰਨਾ ਤਾਂ ਭਕਾਵਾ ਜੀ ਮੈਂ ਕਰਦਾ ਇੰਨਾ ਹੁਣ ਕਰ ਦਿਓ ਬਾਬਾ ਜੀ ਮਾੜਾ ਮੋਟਾ ਜਗਰੂ ਜੀ ਪੂਰੇ ਵੀ ਨਹੀਂ ਹੁੰਦੇ ਹੈਗੇ ਉਹ ਤਾਂ ਆਪਾਂ ਨੂੰ ਪਤਾ ਹੀ ਆ ਹੁਣ ਵੀਡੀਓ ਸਬੂਤ ਪਈ ਆ ਆਪਣੇ ਕੋਲੇ ਲਾਈਵ ਸੌਦੇ 'ਚ ਹੀ ਸੌਦਾ ਹੋਇਆ ਇੱਕ ਸਿਰਫ ਲੈਣਾ ਪੈਂਦਾ ਜਦੋਂ ਅਗਲਾ ਕਹਿੰਦਾ ਸੀ 700 ਹੀ ਲੈਂਦੇ ਹੁਣ ਜਲਾਲ ਦੀ ਵਾਲੇ ਨੇ ਕਹਿਤਾ ਤੁਸੀਂ ਬਾਬਾ ਸਾਡੇ ਕੋਲ ਖੜਦੇ ਨਹੀਂ ਮੈਂ ਇੱਕ ਮਹੀਨੇ ਦੀ ਬੱਕਰੀ 21,500 ਤੇ ਲਈ ਉਹਨਾਂ ਤੋਂ ਵੀ 4,000 ਤੂੰ ਇਹ ਨਾ ਕਹੀ ਵੀ ਮੰਡੀ ਤੇ ਗਈ ਲਈ ਨਹੀਂ ਅਸੀਂ ਠੀਕ ਹੈ ਜੀ ਹੋ ਗਿਆ ਜੀ ਹੋ ਗਿਆ ਲਓ ਜੀ ਆ ਲੈ ਆਇਓ ਦੂਜੀ ਬੱਕਰੀ ਫੜ ਕੇ ਸੋ ਵੀਰੋ ਹੋ ਗਿਆ ਸੌਦਾ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਮੁੱਲਾਪੁਰ ਬੱਕਰੀ ਬਾਜ਼ਾਰ ਤੋਂ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਇੱਕ ਸੌਦਾ ਹੋਇਆ ਬਹੁਤ ਸ਼ਾਨਦਾਰ ਪਿਓਰ ਬੀਟਲ ਦਾ ਕਮਾਂਗੇ ਤੇ ਮਾਤਾ ਜੀ ਜਿਹੜੇ ਨੇ ਉਹ ਇੱਥੇ ਖਰੀਦਣ ਆਏ ਸੀ ਤੇ ਬਾਈ ਜੀ ਉਹਨਾਂ ਦੇ ਨਾਲ ਹੈ ਕੀ ਨਾਮ ਹੈ ਮਾਤਾ ਜੀ ਤੁਹਾਡਾ ਕਿਹੜਾ ਪਿੰਡ ਹੈ ਸਾਡਾ ਪਿੰਡ ਗਲਖੁਰਦ ਜੀ ਦਿਆਲਪੁਰ ਗਲਖੁਰਦ ਮੰਡੀ ਭਾਈ ਕੋਲੇ ਅੱਛਾ ਮੰਡੀ ਭਾਈ ਕੋਲੇ ਤੇ ਤੁਸੀਂ ਕੀ ਤੁਹਾਡਾ ਕੀ ਨਾਮ ਭਾਜੀ ਮੇਰਾ ਨਾਮ ਰਾਹੁਲ ਹੈ ਜੀ ਰਾਹੁਲ ਹਾਂਜੀ ਤੇ ਤੁਸੀਂ ਇਹ ਘਰ ਵਾਸਤੇ ਲਈ ਆ ਜਾਂ ਵਪਾਰ ਕਰਦੇ ਹੋ ਬਸ ਘਰ ਵਾਸਤੇ ਲਈ ਆ ਜੀ ਘਰ ਵਾਸਤੇ ਫਿਰ ਵੇਚਦੇ ਵੀ ਹੈਗੇ ਜਦੋਂ ਬੱਚੇ ਹੋ ਜਾਣੇ ਤਾਂ ਵਪਾਰ ਵੀ ਹਾਂ ਨਹੀਂ ਵਧੀਆ ਵੈਸੇ ਕਿੰਨੇ ਗਿਆ ਤੁਹਾਡੇ ਕੋਲੋਂ ਅਜੇ ਤਾਂ ਇੱਕ ਨਗਰੀ ਹੈ ਅਜੇ ਤੱਕ ਲੈ ਕੇ ਗਿਆ ਸੀ ਪਿਛਲੀ ਵਾਰ ਗਏ ਤੁਸੀਂ ਕੱਢਣਾ ਬੈਠੇ ਹੋ ਕਿਤੇ ਦੇਤੀਆਂ ਤੁਹਾਨੂੰ ਇੱਕ ਪਹਿਲੀ ਵਾਰੀ ਆਏ ਕਰਕੇ ਵੀ ਇੱਕ ਵੀਰ ਨੇ ਫੋਨ ਕਈ ਵਾਰੀ ਕੀਤਾ ਨੇ ਠੀਕ ਹੈ ਨਾ ਤੁਸੀਂ ਯਾਦ ਕਰੋਗੇ ਪਰ ਇਹਨੂੰ ਵਿਚਕ ਵੇਚ ਲਿਓ ਜਿਹੜੀ ਤੁਸੀਂ ਕਹਿੰਦੇ ਚੱਡਾ ਹੈ ਨਹੀਂ ਉਹ ਬੱਕਰੀ ਨੂੰ ਦੱਸ ਦਿਓ ਇੱਕ ਵਾਰੀ ਵੀਡੀਓ ਪਾ ਕੇ ਵੀ ਕੀ ਚੀਜ਼ ਨਿਕਲਦੀ ਤੁਹਾਡੇ ਘਰੇ ਬਾਬਾ ਜੀ ਥੋੜਾ ਡਿਟੇਲ ਦੇ ਦਿਓ ਵੀ ਆ ਕਿੰਨਵਾਂ ਸੂਆ ਕੀ ਕੁਝ ਦੇਖੋ ਜੀ ਆਪਾਂ ਲਈ ਸੀ ਉਹ ਤੋਂ ਦਾਖੇ ਵਾਲਿਆਂ ਤੋਂ ਤੀਜਾ ਸੂ ਉਹਨੇ ਦੱਸਿਆ ਸੀ ਤੀਜੇ ਆਪਾਂ ਦੱਸ ਰਹੇ ਹਾਂ 2 ਤੋਂ 2.5 ਮਹੀਨੇ ਦੀ ਗਿੱਬਣ 3 ਮਹੀਨੇ ਪੂਰੇ ਹੋਣ ਵਾਲੇ ਆ ਜਿਹੜੀ ਉਹ ਦੂਜੀ ਬੱਕਰੀ ਆ ਉਹ 4 ਮਹੀਨੇ ਪੂਰੇ ਹੋ ਕੇ 5ਵਾਂ ਲੱਗਿਆ ਹੈ ਜੀ ਉਹਨੂੰ ਲਿਆਓ ਫੜ ਕੇ ਇਹ ਵਾਲੀ ਦੱਸੋ ਪਹਿਲਾਂ ਬਈ ਹੁਣ ਇਹਦੇ ਥੱਲੇ ਆਪਾਂ ਦੁੱਧ ਚੋਇਆ ਜੀ 2 ਤੋਂ 2.5 ਲੀਟਰ ਦੁੱਧ ਚੋਂਦੇ ਰਹੇ ਆ ਕਿੰਨੇ ਕੁ ਪਰਸੈਂਟ ਕੁਆਲਿਟੀ ਹੈ ਬਾਬਾ ਜੀ ਕੁਆਲਿਟੀ ਤੁਹਾਡੇ ਸਾਹਮਣੇ ਆ ਬੀਟਲ ਨਸਲ ਦੇ ਵਿੱਚ ਆਉਂਦੀ ਆ ਯਾਨੀ ਇੰਨਾ ਕਹਿ ਵੀ ਪਰਸੈਂਟਡ ਘੱਟ ਵੱਧ ਹੋ ਸਕਦੇ ਨੇ ਠੀਕ ਹੈ ਕਿ ਨਹੀਂ ਆਹ ਦੇਖੋ ਤੁਹਾਨੂੰ ਦਿਖ ਰਹੇ ਆ ਵੀ ਇਹਦੀ ਸਕਿਨ ਕੰਨ ਸਿੰਗ ਨੱਕ ਸਾਰਾ ਕੁਝ ਓਕੇ ਹੈ ਇਹਦਾ ਠੀਕ ਹੈ ਨਹੀਂ ਬੀਟਲ ਨਸਲ ਦੇ ਵਿੱਚ ਆਉਂਦੀਆਂ ਦੋਨੋਂ ਬੱਕਰੀ ਇਹਨੂੰ ਹਟਾ ਲਓ ਤੇ ਆਹ ਕਿੰਨਵਾਂ ਸੂਆ ਦੱਸਿਆ ਇਹ ਬਾਬਾ ਜੀ ਦੂਜੇ ਸੂਏ ਸੂਣਾ ਪੱਟ ਨੇ ਇੱਧਰ ਲਿਆਓ ਕੈਮਰਾ ਅਗਲੀ ਬੱਕਰੀ ਝੂਠ ਬੋਲਣਾ ਹੋਵੇ ਤਾਂ ਪਲੂਣ ਕਹਿ ਕੇ ਵੀ ਦੇ ਸਕਦੇ ਆ ਨਹੀਂ ਠੀਕ ਹੈ ਬਾਕੀ ਆਹ ਦੇਖੋ ਜੀ ਕੁਆਲਿਟੀ ਦੇਖੋ ਤੁਸੀਂ ਬਹੁਤ ਸੋਹਣੀ ਪੱਟ ਆ ਜੀ ਪੰਚ ਦੇਖੋ ਕਿੰਨਾ ਵਧੀਆ ਤੇ ਦੇਖੋ ਇਹ ਕਿੰਨੇ ਚਿਰਾਂ ਦੀ ਗੱਬਣਾ ਹੁਣ ਇਹ ਬਾਬਾ ਜੀ 5ਵਾਂ ਮਹੀਨਾ ਲੱਗਿਆ ਇਹਨੂੰ ਅੱਛਾ 5ਵਾਂ ਮਹੀਨਾ ਇੱਕ ਵਾਰ ਥਣ ਵੀ ਦਿਖਾ ਦਿਓ ਜਰਾ ਥਣ ਤਾਂ ਬਿਲਕੁਲ ਪਲੂਣਾ ਅਰ ਗਈ ਆ ਜੀ ਇਹਦੇ ਐ ਦਿਨਾਂ ਤੇ ਜਾ ਕੇ ਇਹਨੇ ਬਣਾਉਣਾ ਹਾਂ ਠੀਕ ਹੈ ਇਹ 10 ਦਿਨ ਪਹਿਲਾਂ ਚੱਡਾ ਬਣਾਉਣਾ ਇਹਨੇ ਤੇ ਕੱਦ ਕਿੰਨਾ ਕਿੰਨਾ ਹੋਊਗਾ ਕੱਦ ਬਾਬਾ ਜੀ ਇਹ ਹੈਗਾ 36.5 ਤੇ ਇਹ ਹੈਗਾ 37+ ਐਦਾਂ ਦੀਆਂ ਹੋਰ ਵੀ ਹੁੰਦੀਆਂ ਤੁਹਾਡੇ ਕੋਲ ਬਾਬਾ ਜੀ ਵਾਧੂ ਹੁੰਦੀਆਂ ਨੇ ਇਹ ਤਾਂ ਹੁਣ ਮਜਬੂਰੀ ਨੂੰ ਦੇਣੀਆਂ ਪਈਆਂ ਹੁਣ ਬੰਦੇ ਮਾਤਾ ਆ ਕੇ ਖੜ ਗਈ ਆ ਨਹੀਂ ਤੁਹਾਨੂੰ ਵੀ ਪਤਾ ਵੀ ਇਹ 30,000 ਤੋਂ ਘੱਟ ਬੱਕਰੀ ਹੈ ਨਹੀਂ ਸੀ ਸਹੀ ਹੈ ਜੀ ਸਹੀ ਪਰ ਮਾਨ ਰੱਖਣਾ ਪੈਂਦਾ ਚਲੋ ਕੋਈ ਗੱਲ ਨਹੀਂ ਆ ਵੀ ਬੱਕਰੀ 30 ਦੇ ਘੱਟ ਨਹੀਂ ਹੈਗੀ ਫੇ ਗਾਂ ਨੂੰ ਆਉਣਗੇ ਮੰਡੀ ਤੇ ਆਉਣਗੇ ਇਹਨਾਂ ਨੂੰ ਹੋਰ ਵੀ ਮਾਲ ਕੱਢ ਕੇ ਦੇ ਸਕਦੇ ਆ ਰਾਹੁਲ ਭਾਜੀ ਤੋਂ ਗੱਲ ਕਰ ਲੈਣਾ ਥੋੜੀ ਭਾਜੀ ਕੀ ਕੁਝ ਵਧੀਆ ਲੱਗਿਆ ਬੱਕਰੀਆਂ ਚ ਵੈਸੇ ਵਧੀਆ ਬੱਕਰੀਆਂ ਕਾਲੇ ਰੰਗ ਦੀਆਂ ਸੋਹਣੀਆਂ ਲੱਗੀਆਂ ਸਿੰਗ ਸੁੰਗ ਵਧੀਆ ਨੱਕ ਨਕੋੜਾ ਵੀ ਠੀਕ ਹੈ ਜੀ ਇਹਨਾਂ ਦਾ ਕਿੰਨੀ ਡਿਮਾਂਡ ਕਰ ਰਹੇ ਸੀ ਸੁਬਾ ਦੀ ਇਹ ਜਦੋਂ ਦੇ ਤੁਸੀਂ ਪੁੱਛਣ ਲੱਗੇ ਹੋ ਗੁਰੂ ਬਾਬਾ ਜੀ ਨੇ 25,000 ਰੱਖਿਆ ਸੀਗਾ ਜੀ ਇੱਕ ਦਾ ਜੀ ਇੱਕ ਦਾ ਠੀਕ ਹੈ 60,000 ਰੁਪਇਆ ਮੁੱਲ ਸੀ ਦੋਨਾਂ ਦਾ ਜੀ ਮੈਂ ਕਿਹਾ ਵੀ ਜੇ ਲੈਣੀ ਆ 25-25 ਨੂੰ ਦਵਾਂਗੇ ਅੱਛਾ 25-25 ਨੂੰ ਦੇ ਦੇ ਮੁੱਲ 30,000 ਕਰਿਆ ਸੀ ਇਹਨਾਂ ਦਾ ਠੀਕ ਹੈ ਹੁਣ ਫਿਰ ਜਿਵੇਂ ਮਰਜ਼ੀ ਕੋਈ ਗੱਲ ਹੀ ਨਹੀਂ ਤੁਰ ਕੇ ਆ ਦਿਖਾਓ ਜਰਾ ਯਾਰ ਇੱਧਰ ਲਾਓ ਛੱਡ ਦੇ ਖੁੱਲੀ ਛੱਡ ਦੇ ਕੋਈ ਪ੍ਰੋਬਲਮ ਨਹੀਂ ਤੋਰਨ ਦੇ ਵਿੱਚ ਹੁਣ ਕਿੰਨੇ ਚ ਹੋ ਗਿਆ ਬਾਬਾ ਜੀ ਇਹ 47,000 ਚ ਹੋਇਆ ਜੀ ਸੌਦਾ ਠੀਕ ਹੋ ਗਿਆ ਜੀ ਹਾਂਜੀ ਹਾਂਜੀ ਠੀਕ ਹੈ 23:30 ਹੈ ਨਾ ਜੀ ਹਾਂਜੀ ਹਾਂਜੀ ਠੀਕ ਹੈ ਸੋ ਬਹੁਤ ਵਧੀਆ ਸੌਦਾ ਹੋ ਗਿਆ ਜੀ ਦੇਖਿਆ ਤੁਸੀਂ ਬਈ ਬਹੁਤ ਸ਼ਾਨਦਾਰ ਬੱਕਰੀਆਂ ਜਿਹੜੀਆਂ ਨੇ 2 ਦਾ ਇਕੱਠਾ ਸੌਦਾ ਹੋਇਆ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਫੀਡਬੈਕ ਦੇ ਦਿਓ ਇੱਕ ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜਿਹੜੇ ਵੀਰ ਹਰ ਦਿਨ ਵੀਡੀਓਜ਼ ਦੇਖਦੇ ਆ ਸਪੋਰਟ ਕਰਦੇ ਆ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ ਧੰਨਵਾਦ